ਮੁਕੇਰੀਆਂ ਇਲਾਕੇ ਦੇ ਟਾਂਡਾ ਹਲਕੇ ਦੇ ਦਸੂਹਾ ਹਲਕੇ ਦੇ ਇਲਾਕੇ ਜਿੱਥੇ ਕਿ ਨੀਵੇਂ ਹਲਕੇ ਨੇ ਪਾਣੀ ਇੱਕ ਵਾਰੀ ਫੇਰ ਕਿਉਂਕਿ ਉੱਪਰੋਂ ਹਿਮਾਚਲ ਤੋਂ ਪਾਣੀ ਆਉਂਦਾ ਸਾਡੇ ਕੋਲੇ। ਹਾਲਾਂਕਿ ਸਾਡੇ ਇੱਥੇ ਕੋਈ ਬਰਸਾਤ ਨਹੀਂ ਹੋਈ, ਪਰ ਉੱਪਰ ਪਹਾੜਾਂ 'ਚ ਜਦੋਂ ਬਰਸਾਤ ਹੁੰਦੀ ਹੈ ਤਾਂ ਸਾਡੇ ਡੈਮ ਜਿਹੜੇ ਨੇ ਉਹਨਾਂ ਦੀ ਇਨਟੇਕ ਵੱਧ ਜਾਂਦੀ ਹੈ। ਤਾਂ ਇਸ ਵਕਤ ਜੇ ਮੈਂ ਦੱਸਾਂ ਤਾਂ ਮੈਂ ਹਰ ਵਕਤ ਸੰਪਰਕ ਦੇ ਵਿੱਚ ਹਾਂ ਹਿਮਾਚਲ ਗੌਰਮੈਂਟ ਨਾਲ, BBMB ਨਾਲ। ਸਾਡੇ ਅਫਸਰ ਹਰ ਵਕਤ ਉਹਨਾਂ ਦੇ ਸੰਪਰਕ 'ਚ ਨੇ। ਕੋਈ ਜਿਹੜੀ ਹੈ ਖਤਰੇ ਵਾਲੀ ਗੱਲ ਨਹੀਂ, ਕੋਈ ਸਨਸਨੀ ਫੈਲਾਉਣ ਵਾਲੀ ਗੱਲ ਨਹੀਂ, ਕੋਈ ਘਬਰਾਹਟ ਵਾਲੀ ਗੱਲ ਨਹੀਂ। ਜਿਹੜੇ ਨੀਵੇਂ ਇਲਾਕੇ ਨੇ ਉੱਥੇ ਪਾਣੀ ਆਇਆ, ਪਹਿਲਾਂ ਵੀ ਆਇਆ ਸੀ। ਸੋ ਪੌਂਗ ਡੈਮ ਜਿਹੜਾ ਹੈ ਉਹ ਇਸ ਵਕਤ ਖਤਰੇ ਦੇ ਨਿਸ਼ਾਨ ਤੋਂ 6 ਫੁੱਟ ਉੱਪਰ ਹੈ, ਪਰ ਕੋਈ ਗੱਲ ਨਹੀਂ। ਉਹ ਜਿਹੜਾ ਹੈ ਉਹ ਡੈਮ ਜਿਹੜਾ ਹੈ ਉਹ ਪਹਿਲਾਂ ਇਹ ਤੋਂ ਵੀ 10-10 ਫੁੱਟ ਉੱਪਰ ਰਿਹਾ, ਪਰ ਸੇਫਟੀ ਹੈ। ਸੋ ਅੱਜ ਪੌਂਗ ਡੈਮ 'ਚੋਂ ਜ਼ਿਆਦਾਤਰ ਪਾਣੀ ਇੱਥੇ ਪੌਂਗ ਡੈਮ ਬੜਾ ਆਇਆ। 1,17,000 ਕਿਊਸਿਕ ਤੋਂ ਕੱਲ੍ਹ ਤੋਂ ਅੱਜ 2 ਵਜੇ 1 ਲੱਖ ਕਰ ਦਿੱਤਾ ਗਿਆ, ਤੇ ਅੱਜ ਰਾਤ ਨੂੰ 2 ਵਜੇ ਦੇ ਕਰੀਬ 80,000 ਤੇ ਲਿਆਵਾਂਗੇ। ਸੋ ਇਹ ਪਾਣੀ ਜਿਹੜਾ ਘਟਣਾ ਸ਼ੁਰੂ। Stay with the Times of India for news breaks, analysis, interviews and events. We bring you stories from your neighborhood and from across the globe as well. Subscribe to our YouTube channel. Hit the like button and press the bell icon so you don't miss any of our videos.